ਆਜੋ ਭਾਈ ਮੇਰੇ ਬੰਦੇ ਲਾਸਟ ਸਭ ਤੋਂ ਲਾਸਟ ਮੇਰੇ ਬੰਦੇ ਉਤਰੇ ਆ ਨਵੇਂ ਆਪਣਾ ਬੈਗ ਚੱਕ ਭਾਈ ਇੱਥੇ ਉਹ ਆਪਣੀ ਰਹਿ ਗਏ ਬੈਗ ਪਿੱਛੇ ਨਵੇਂ ਦਿੱਲੀ ਏਅਰਪੋਰਟ ਨੂੰ ਚੱਲਿਆ ਜੀ ਪਨ ਬੱਸ ਦੇ ਵਿੱਚ ਇਹ ਬੱਸ ਕਿੱਥੋਂ ਬੁੱਕ ਹੁੰਦੀ ਕਿੱਥੋਂ ਟਿਕਟ ਮਿਲਦੀ ਆ ਔਨਲਾਈਨ ਸਾਰਾ ਦੱਸੂਗਾ ਵੀਡੀਓ ਦੇ ਵਿੱਚ ਅਤੇ ਤੁਸੀਂ ਵੀਡੀਓ ਦੇਖਦੇ ਰਹੋ ਅਤੇ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਉਹ ਫੜੀ ਪਨ ਬੱਸ ਸਾਹਮਣੇ ਹਾਂ ਬਰੂਟੇ ਦੇ ਥੱਲੇ ਇੱਥੇ ਹੀ ਹਰਿਆਣਾ ਰੋਡ ਵਿੱਚ ਖੜ੍ਹਦੀ ਇੱਥੇ ਹੀ ਖੜ੍ਹਦੀ ਆ ਅਤੇ ਪੁੱਛਦੇ ਜਾ ਕੇ ਇਹ ਬੱਸ ਦੀ ਟਿਕਟ ਇੱਧਰ ਹੋ ਜਾਂਦੀ ਇੱਥੇ ਇੱਥੇ ਟਿਕਟ ਦਿੱਲੀ ਬਾਲਵੋ ਆਪਣਾ ਏਅਰਪੋਰਟ ਅਗਲਾ ਸਵੇਰ ਫ੍ਰੀ ਦੇ ਪੈਸੇ ਬਣਾਈ ਜਾਂਦਾ ਇਹ ਹੈ ਨਾ ਵੇ ਇੱਕ ਬੈਗ ਰੱਖਣ ਦੇ 10 ਰੁਪਏ ਇੰਨੇ ਤਾਂ ਮੈਂ ਆਪੇ ਰੱਖ ਲੈਣੇ ਤੇ ਆ ਭਾਈ ਬੱਸ ਖੜੀ ਆ ਅਤੇ ਨੰਬਰ ਨੂੰ ਲੱਗੀ ਆ ਭੁੱਖ ਚੱਲ ਵੀ ਚੱਲ ਮੈਂ ਚੱਲ ਬਾਈ 33 34 35 ਕੀ ਯਾਰ ਕੰਫਰਟੇਬਲ ਚ ਗਏ ਤਾਂ ਮੈਂ 33 34 35 ਆਹੀ ਹੈ ਮੋਬਾਈਲ ਚਾਰਜਿੰਗ ਵਾਲਾ ਵੀ ਹੈਗਾ ਦੇਖ ਲੈਣੇ ਬਾਕੀ ਆਪਾਂ ਲਾ ਲੈਣੀ ਮੋਬਾਈਲ ਚਾਰਜ ਲਾਓ ਠੀਕ ਹੈ ਬਸ ਖੜ ਕੇ ਉੜ ਕੇ ਜਾਗਾ ਕਿਤੇ ਨਿੰਬਾ ਸੌ ਗਿਆ ਕਿਹੜੇ ਪਰ ਖੜੀ ਆ ਕੇ ਲਿਖਿਆ ਹੋਣੀ ਉੱਪਰ ਲਿਖਣਾ ਇਹਨਾਂ ਨੇ ਅਸੀਗਾ ਬਾਈ ਕੀ ਹਾਲ ਹੈ ਵੀਰ ਆਹ ਵੀਰ ਵੀ ਚੱਲਿਆ ਸਾਡੇ ਨਾਲ ਠੀਕ ਠਾਕ ਇਕੱਠੇ ਬਹਿ ਜਾਂਦੇ ਆ ਸਾਰਾ ਵੀ ਕਿੰਨੇ ਦੀ ਟਿਕਟ ਹੈ ਕਿੱਥੋਂ ਬੁੱਕ ਕਰਨੀ ਆਪਾਂ ਨੇ ਆਹ ਦੇਖੋ ਇੱਥੇ ਆਪਣੇ ਆਪਣਾ ਚੰਡੀਗੜ੍ਹ ਭਰਿਆ ਹੋਇਆ ਸੀ ਅਤੇ ਪਹਿਲੀ ਚੰਡੀਗੜ੍ਹ ਭਰਿਆ ਹੋਇਆ ਜੇ ਤੁਸੀਂ ਜਲੰਧਰ ਤੋਂ ਹੈ ਜਦੋਂ ਤੁਸੀਂ ਵੀ ਔਨਲਾਈਨ ਬੁੱਕ ਕੀਤੀ ਹਾਂਜੀ ਬਾਈ ਲੁਧਿਆਣੇ ਤੋਂ ਜੀ ਔਨਲਾਈਨ ਲੁਧਿਆਣੇ ਤੋਂ ਹਾਂਜੀ ਹਾਂਜੀ ਇੱਦਾਂ ਤੁਸੀਂ ਔਨਲਾਈਨ ਬੁੱਕ ਤੁਹਾਨੂੰ ਸਮਝਾ ਸਾਰਾ ਪ੍ਰੋਸੈਸ ਆ ਦੇਖੋ ਇੱਥੇ ਹੁਣ ਤੁਸੀਂ ਕਿੱਥੇ ਜਾਣਾ ਇੱਥੇ ਸਾਰੇ ਸਟੇਸ਼ਨ ਆ ਜਾਣੇ ਇਹਦੇ ਪਰ ਚੰਡੀਗੜ੍ਹ ਤੋਂ ਕਿੱਦਾਂ ਜਾਣਾ ਤੁਸੀਂ ਇੱਥੇ ਘਰ ਭਰ ਲੈਣਾ ਇਹ ਮੈਂ ਤਾਂ ਕਹਿੰਦਾ ਕਈ ਬੰਦਾ ਵੀ ਬੱਸ ਜੇ ਫੁੱਲ ਹੋ ਜਾਵੇ ਤਾਂ ਬੰਦੇ ਨੂੰ ਪਤਾ ਲੱਗ ਜਾਂਦਾ ਓਕੇ ਜੀ ਹਾਂ ਨਹੀਂ ਵਧੀਆ ਹਾਂ ਆਵੇ ਹੁਣ ਮੈਂ ਇੱਥੇ ਤੋਂ ਆਪਾਂ ਜ਼ਿਆਦਾ ਆਪਾਂ ਚੰਡੀਗੜ੍ਹ ਏਅਰਪੋਰਟ ਨੂੰ ਚਲੋ ਭਾਈ ਇੱਥੇ ਤੇ ਏਅਰਪੋਰਟ ਨੂੰ ਪੂਰੀ ਬੱਸ ਬੁੱਕ ਹੋਣੀ ਚਾਹੀਦੀ ਹੈ ਜਿੱਦਾਂ ਹੁਣ ਇੱਥੇ ਆਪਾਂ ਏਅਰਪੋਰਟ ਭਰ ਦਿੰਦੇ ਹਾਂ ਏਅਰਪੋਰਟ ਦਿੱਲੀ ਆ ਦੇਖੋ ਇੱਥੇ ਭਰਤਾ ਏਅਰਪੋਰਟ ਦਿੱਲੀ ਏਅਰਪੋਰਟ ਠੀਕ ਹੈ 2 ਤਰੀਕ ਨੂੰ ਜਿਹੜੀ ਤਰੀਕ ਨੂੰ ਤੁਸੀਂ ਜਾਣਾ ਡੇਟ ਚੇਂਜ ਕਰ ਚੂਜ਼ ਕਰ ਲੈਣੇ ਇੱਥੇ ਇਹਦੇ ਪਰ ਕਰਕੇ ਥੋੜ੍ਹੀ ਜਿਹਾ ਡੇਟ ਕਦਰ ਖੁੱਲ੍ਹਦੀ ਹੈਗੀ ਇੱਥੇ ਡੇਟ ਆ ਜਿੱਦਾਂ ਹੁਣ ਸਮਝ ਲਓ ਵੀ ਆਪਾਂ ਨੇ ਜਿਵੇਂ ਬੋਲੀ ਨਾ 7 ਤਰੀਕ ਨੂੰ ਆਪਾਂ 7 ਤਰੀਕ ਨੂੰ ਜਾਣਾ ਇੱਥੇ ਸਰਚ ਕਰ ਲੈਣਾ ਇੱਥੇ ਸਾਰਾ ਟਾਈਮ ਟੇਬਲ ਆ ਜਾਣਾ ਕਿੰਨੇ ਵਜੇ ਚੱਲਣੀ ਹੈ ਠੀਕ ਹੈ ਜੀ ਕਿੰਨੇ ਰੁਪਏ ਦੀ ਇਹ ਹੈਗੀ 830 ਰੁਪਏ ਦੀ ਟਿਕਟ ਹੈ ਤੁਹਾਡੀ ਕਿੰਨੇ ਦੀ ਹੋਈ ਹੈ ਮੇਰੀ 952 ਦੀ ਜੇ ਥੋੜ੍ਹਾ ਜਿਹਾ ਦੂਰ 'ਤੇ ਆਇਆ ਅਤੇ ਇੱਥੇ ਪੂਰਾ ਟਾਈਮ ਟੇਬਲ ਹੈਗਾ ਬੱਸ ਦਾ ਇੱਕ ਸਵੇਰੇ 7:30 ਫਿਰ ਅਸੀਂ ਆਹ ਬੱਸ ਫੜੀ ਆ ਸਵੇਰੇ 9:55 ਪੂਰੇ ਟਾਈਮ ਨਾਲ ਪਹੁੰਚੇ ਅਸੀਂ ਪੂਰੇ 5 ਮਿੰਟ ਰਹਿੰਦੇ ਅਸੀਂ ਪਹੁੰਚੇ ਇਹ ਵੀ ਪੂਰੇ 9:15 'ਤੇ 5 ਨੰਬਰ ਕਾਊਂਟਰ ਤੋਂ ਲੁਧਿਆਣੇ ਤੋਂ ਮਾਰ ਪਾਈ ਇਹਨਾਂ ਨੇ ਗਏ ਅੱਛਾ ਕੋਈ 1 ਮਿੰਟ ਲੇਟ ਨਹੀਂ ਕਰਿਆ ਠੀਕ ਹੈ ਅਤੇ ਆਹ ਦੇਖੋ ਜੀ ਇੱਧਰ ਆਹ ਟਾਈਮ ਟੇਬਲ ਆ ਸਾਰੇ ਕੋਈ ਬੜੀ ਗੱਲ ਨਹੀਂ ਹੈਗੀ ਇਹ ਇਹਦੇ ਪਰ ਆਏ ਕਰਾਉਣਾ ਤੁਸੀਂ ਆਪਣਾ ਪੰਜਾਬ ਗੌਰਮੈਂਟ ਨੂੰ ਫਾਇਦਾ ਹੋਵੇ ਜਿੱਦਾਂ ਪਹਿਲਾਂ ਕਿਹਾ ਮੈਂ ਠੀਕ ਹੈ ਨਾ ਬੜੇ ਐਨ ਕੰਫੀਡੈਂਟ ਬੱਸ ਐਨ ਬੜਾ ਆਰਾਮਦਾਇਕ ਖੜਾ ਮੈਨੂੰ ਉਹਦੇ ਨਾਲੋਂ ਜ਼ਿਆਦਾ ਵਧੀਆ ਲੱਗੀ ਹਾਲੇ ਹਰਿਆਣਾ ਰੋਡਵੇਜ਼ ਨਾਲੋਂ ਉਹ ਥੋੜ੍ਹੀ ਜਿਹੀ ਖੜਕਾ ਜ਼ਿਆਦਾ ਸਾਡੇ ਨਾਲ ਖੜਕਾ ਨਹੀਂ ਹੁੰਦਾ ਤਾਂ ਭਾਈ ਨਵੀਆਂ ਕਰਕੇ ਸ਼ਾਇਦ ਹੌਲੀ ਹੌਲੀ ਹੋਣ ਲੱਗ ਜਾਵੇ ਹਾਂ ਲੈ ਭਾਈ ਰੋਟੀ ਫਿਰ ਕਿਤੇ ਬੱਸੇ ਨਾਲ ਤੁਰ ਜਾਵੇ ਉੱਧਰ ਅਸਲ 'ਚ ਨਿੰਮਾ ਘਰ 'ਤੇ ਰੋਟੀ ਖਾ ਕੇ ਨਹੀਂ ਤਾਂ ਆਇਆ ਹੈਗਾ ਅੱਛਾ ਜੀ ਹਾਂ
ਨਹੀਂ ਤਾਂ ਮੈਂ ਦੀ ਸਾਰ ਲੈਣਾ ਤਾਂ ਪਰ ਮੈਂ ਨਿੰਮੇ ਕ ਭੁੱਖਾ ਨਹੀਂ ਜਾਣਾ ਹੈਗਾ ਲਿਆ ਭਾਈ ਰੋਟੀਆਂ ਵੀ ਆ ਗਈ ਦਾਲ ਵੀ ਆ ਗਈ ਹਾਂਜੀ ਹਾਂਜੀ ਠੀਕ ਹੈ ਕੁਆਂਟਿਟੀ ਬੜੀ ਘੱਟ ਹੈ ਨਾ ਦੀ ਯਾਰ ਹੈ ਕੁਆਂਟਿਟੀ ਬੜੀ ਘੱਟ ਹੈ ਚੱਲ ਕੋਈ ਨਹੀਂ ਸਾਰ ਲੈਂਦੇ ਨਿੰਮਾ ਕਹਿੰਦਾ ਮੈਨੂੰ 10 ਵਾਲੀ ਚਾਹ ਨਹੀਂ ਪਲਾਈ ਹੈਗੀ ਚੱਕ ਚਾਹ ਫਿਰ ਉਹ ਟਾਈਮ ਹੋ ਗਿਆ 10 ਵਾਲਾ ਹੈ अपने ड्राइवर एक बस इकट्ठे हो जाइए कहना कोई गल नहीं हो जाओ चल भाई दिल्ली कदे भी पूरे टाइम ना लाओ एयरपोर्ट नहीं तो ट्रैफिक जाम हो जाती है असि तो ट्रैफिक फसे हुए हैं खड़ गए कदे भी जो आना इतने तो अपने दो घंटे बस दो घंटे मन कर चलो साढ़े सी रात 10 बजे फ्लाइट है असि फिर भी 4 घंटे पहला आ गए डेढ़ दो घंटे हो गए जी फसे बस का टाइम साढ़े 3 बजे दस घंटा उपर हो चलिया एक घंटा उपर हो गया सानू ला देना 3 बजे सवा 3 दस 4 बज चले बहुत ट्रैफिक है चीज़ तो डर लगता इतने जो आना भाई अपना पहले 2-2.5 घंटे बंदे लेके रख के आए करो जहाज मैं चला जहाज उपर कवैत कवैत चल भी दूजी बार चले तीजी बार 11 साल 11 साल बाद आया था अच्छा 5-6 बार आले जाले ठीक है ठीक है सारे उठो खड़े होने लग गए बस की एक सब तो बड़ी खासियत यह है ना ए टर्मीनल 3 के मूहरे लैके रोकते हैं जो दूजी बसा प्राइवेट बसा पिछे खड़ा देते हैं उत्तर इलैक्ट्रॉनिक बस बैठ के आते हैं पर यह जी बस है एन एयरपोर्ट के कोल लेके आती है हाँ दुबई चले अस वेले पे सारे दुबई जाने तो पहले पहला दवाई खाधी इन्हें दादी है जल दवाई दी मैं ठीक हो गया ठीक है भाई थले उतरते हैं बहुत सोहनी बस है भाई आज भी आज मेरे बंदे पिछे रह गए आज उठे हो ना लो भाई पुज गए गेट नंबर 7 को लाया ने आके सानू आया हुण इत्थे तां सीधा अंदर पड़ जाना आ फ्री बस इत्थे आ जाओ भाई आ जाओ थोड़ा स्वागत है दिल्ली एयरपोर्ट पर आ जाओ भाई मेरे बंदे लास्ट सब तो लास्ट मेरे बंदे उतरे आ ਨੇ ਆਪਣਾ ਬੈਗ ਚੱਕ ਭਾਈ ਇੱਥੇ ਉਹ ਆਪਣੀ ਰਹਿ ਗਏ ਬੈਗ ਦੇ ਪਿੱਛੇ ਨਵੇਂ ਲਿਓ ਫੜਾਓ ਭਾਈ ਆਪਣੀ ਬੈਗ ਰਹਿ ਗਏ ਚੱਕ ਵੀ ਚੱਕ ਉਹ ਦੇਖਦੇ ਆ ਸ਼ੁਕਰੀਆ ਭਾਈ ਤੁਹਾਡਾ ਪੰਦਰ ਭਾਈ ਤੋਂ ਰਹੇਗਾ ਡਰਾਈਵਰ ਧੰਨਵਾਦ ਜੀ ਤੁਹਾਡਾ ਜੀ ਬਹੁਤ ਬਹੁਤ ਧੰਨਵਾਦ ਜੀ ਬਹੁਤ ਸੋਹਣੀ ਗੱਡੀ ਚਲਾਈ ਤੁਸੀਂ ਬੜੀ ਭਜਾਈ ਭਾਈ ਤੇ ਐ ਨਹੀਂ ਬੱਜੀ ਹੈ ਹਾਂ ਭਾਈ ਦੀ ਐ ਨਹੀਂ ਸਕੂਪ ਨਹੀਂ ਜਾਂਦੀ ਹੈ ਕਿਉਂ ਅਸਕਾ ਮੀਟਰ ਲੱਗਾ ਲੌਕ ਕੀਤਾ ਹੈ ਭਾਜੀ ਨੂੰ 80 ਤੋਂ ਪਰ ਜਾ ਨਹੀਂ ਸਕਦੀ ਹੈਗੀ हेल्पलाइन बहुत घट चक दे अच्छा
ਆਨਲਾਈਨ ਟਿਕਟਾਂ ਜਿਹੜੀ ਬੁੱਕ ਹੁੰਦੀਆਂ ਨੇ ਜਿਹੜੀਆਂ ਹਾਂ ਹਾਂ ਉਹ ਪ੍ਰਾਈਵੇਟ ਏਜੰਸੀ ਕੋਲ ਆ। ਅੱਛਾ ਉਹ ਪ੍ਰਾਈਵੇਟ ਕੋਲ ਆ, ਕੋਈ ਟੈਂਡਰ ਪ੍ਰਾਈਵੇਟ ਕੋਲ ਆ। ਠੀਕ ਹੈ ਠੀਕ ਹੈ, ਉਸ ਕਰਕੇ ਥੋੜਾ ਜਿਹਾ ਫਿਰ ਹੁਣੇ ਤਾਂ ਹੁਣ ਦੁਬਾਰਾ ਸਵਾਰੀ ਲੈ ਕੇ ਜਾਊਂਗਾ ਜਾਂਦੇ ਹੋਏ। ਅਸੀਂ ਰਾਤੀ 12 ਵਜੇ ਜਾਣਾ ਭਾਈ। ਅੱਛਾ ਰਾਤੀ 12 ਵਜੇ ਜਾਣਾ, ਰਾਤ ਨੂੰ ਕਿਹੜਾ ਕਿਹੜਾ ਟਾਈਮ ਰਾਤ ਨੂੰ ਜਾਣ ਦਾ ਵਾਪਸ? ਕਾਫੀ ਹੈ ਭਾਈ ਟਾਈਮ, ਅਸੀਂ ਤਾਂ 12 ਵਜੇ ਤੇ ਜਾਣਾ। ਅੱਛਾ 12 ਵਜੇ ਗੱਡੀ ਪੰਜਾਬ ਦੀ, ਕੀ ਗੱਡੀ ਰੋਜ਼ ਚੱਲਦੀ ਹੈ ਇੱਥੋਂ ਪੰਜਾਬ? 12 ਵਜੇ ਤੇ ਰਾਤ ਨੂੰ ਪੱਕੀ ਡੇਲੀ ਜਾਂਦੀ ਹੈ, ਡੇਲੀ ਜਾਂਦੀ ਹੈ 12 ਵਜੇ ਤੇ। ਠੀਕ ਹੈ, ਵਾਪਸੀ ਇਹਦੇ ਵਿੱਚ ਜਾਵਾਂਗੇ ਫਿਰ। ਸ਼ੋਰ ਭਾਜੀ, ਹਾਂਜੀ ਹਾਂਜੀ, ਕਨੈਕਟਰ ਵਾਈਜ਼ ਤਾਂ ਰਹੇ ਗਿਆ ਤਾਂ ਬਾਈ, ਬਹੁਤ ਬਹੁਤ ਸ਼ੁਕਰੀਆ ਭਾਈ ਵੀਰੇ ਨੇ ਸਾਡੀ ਬਹੁਤ ਹੈਲਪ ਕੀਤੀ ਵਿੱਚ। ਥੈਂਕ ਯੂ, ਹਾਂ ਧੰਨਵਾਦ ਵੀਰੇ ਤੁਹਾਡਾ। ਮੈਂ ਕਨੈਕਟਰ ਵਾਈਜ਼ ਤਾਂ ਰਹੇ ਗਿਆ ਇਹਦਾ। ਹਾਂ ਚਲੋ ਚੱਕੋ ਫਿਰ, ਆਹ ਲੈ ਲਓ ਰੇਡੀ ਲੈ ਲਾ, ਰੇਡੀ ਲੈ ਲਾ। ਲੋ ਵੀ ਲੰਘ ਗਈ ਬੱਸ, ਆਹ ਲੰਘ ਗਈ ਬੱਸ ਇੱਥੇ ਜਿਹੜੀ ਉਹ ਚੜ੍ਹਾ, ਵਾਪਸੀ ਦਿਖਾਵਾਂਗੇ ਕਿੱਥੋਂ ਚੜ੍ਹਦੇ ਹਾਂ ਅਤੇ ਹੁਣ ਪੁੱਜ ਗਏ ਆਪਾਂ। ਰੱਖ ਲਓ ਉੱਪਰ ਬੈਗ, ਰੱਖ ਲਓ। ਇੱਕ ਬੰਦਾ ਹਾਲੇ ਹੋਰ ਆਉਣਾ ਆਪਣਾ, ਹਾਲੇ ਉਹਦੇ ਹਾਲੇ ਇਹਨਾਂ ਨੇ ਐਂਟਰੀ ਦੇਣੀ, ਪਤਾ ਨਹੀਂ ਰਹੀ ਇਹਨਾਂ ਨੇ, ਦੇਖ ਲੈ ਟਰਾਈ ਲਾ ਕੇ ਦੇਖ ਲੈਂਦੇ ਹਾਂ, ਹਾਲੇ ਟਾਈਮ ਪਿਆ ਆਪਣਾ। ਹੋਰ ਲੈਣੀ ਰੇਡੀ? ਅਤੇ ਅਗਲੀ ਵੀਡੀਓ 'ਚ ਦੱਸਦੇ ਹਾਂ ਵੀ ਤੁਹਾਨੂੰ ਅਸੀਂ ਇੱਥੋਂ ਜਿਹੜਾ ਜਹਾਜ਼ ਤੋਂ ਲੈ ਕੇ ਉਤਰਨ ਤੱਕ ਦੀ ਵੀਡੀਓ ਬਣਾਵਾਂਗੇ, ਪੂਰਾ ਡਿਟੇਲ ਦੱਸਾਂਗੇ ਵੀ ਕਿੱਥੋਂ ਟਿਕਟ ਕਿਆ ਕੁਛ ਸਾਰੀ ਇਹ ਲੈਂਦਾ, ਕਿਆ ਪ੍ਰਾਈਜ਼ ਆ, ਕੋਈ ਸਸਤੇ ਟਿਕਟ ਤੁਸੀਂ ਕਿੱਥੋਂ ਲੈ ਸਕਦੇ ਹਾਂ, ਸਾਰਾ ਕੁਝ ਦੱਸਾਂਗੇ ਅਗਲੀ ਵੀਡੀਓ ਦੇ ਵਿੱਚ। ਹੁਣ ਅਸੀਂ ਇੱਧਰ ਨੂੰ ਐਂਟਰੀ ਕਰਨੀ ਹੈ, ਸਾਡੇ ਨੂੰ ਪਿੱਛੇ ਮੇਰੇ ਕੋਈ ਪ੍ਰਾਈਵੇਸੀ ਕਰਕੇ ਮੈਂ ਕੁਛ ਦਿਖਾਉਣੀ ਚਾਹੀਦਾ, ਪਿੱਛੇ ਖੜੇ ਅਸੀਂ ਇੱਧਰ ਨੂੰ ਐਂਟਰੀ ਕਰਨੀ ਹੈ। ਅਤੇ ਨਿਮੇ ਕਰਦੇ ਫਿਰ ਵੀਡੀਓ ਬੰਦ ਬਾਈ, ਵੀਡੀਓ ਨੂੰ ਕਿਆ ਕਰ ਦਿਓ ਸ਼ੇਅਰ ਅਤੇ ਕਮੈਂਟ ਅਤੇ ਲਾਈਕ। ਹਾਂ ਜ਼ਰੂਰ ਕਰ ਦਿਓ ਭਾਈ, ਨਿਮੇ ਦੀ ਮੰਨ ਲਓ, ਮੇਰੀ ਨਾ ਮੰਨੋ, ਤਾਂ ਕੁੜੀ ਵੀ ਨਾਲ, ਸਾਡੇ ਇੱਕ ਬੰਦਾ ਹੋਰ ਆਉਣਾ ਹਾਲੇ, ਸਾਡਾ ਪੰਜ ਬੰਦੇ ਦਾ, ਪੰਜ ਬੰਦੇ ਦਾ ਅਸੀਂ ਜਾ ਰਹੇ ਹਾਂ ਇਕੱਠੇ ਹੋ ਕੇ ਸਾਰੇ ਜਿਹੜੇ, ਅਤੇ ਬੜੀ ਫਿਰ ਅੰਦਰ ਚਲੋ।